Know that they ride or die. I keep boys by my side. Know that they ride or die. I keep boys by my side. हाँ जी, स्वागत है सब ਦਾ ਅਰਬਨ ਗੇਮਿੰਗ ਚੈਨਲ ਦੇ ਉੱਤੇ। ਤਾਂ ਜਿੱਦਾਂ ਕਿ ਤੁਹਾਨੂੰ ਪਤਾ ਹੋਊਗਾ ਵੀ AutoCAD ਦਾ ਨੋਟਿਸ ppsc ਵੱਲੋਂ ऑफिशियल ਸਾਈਟ ਤੇ ਪਾ ਦਿੱਤਾ ਗਿਆ ਹੈ। ਇਸ ਨੋਟਿਸ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ। ਇਸ ਵਿੱਚ ਦੱਸਿਆ ਗਿਆ ਕਿ ਆਪਣਾ ਜਿਹੜਾ AutoCAD ਦਾ ਪੇਪਰ ਹੈ 18 ਤੇ 19 ਨੂੰ NITTTR ਸੈਕਟਰ 26 ਵਿੱਚ ਹੋਏਗਾ। ਸਕਿੱਲ ਟੈਸਟ ਹੋਏਗਾ ਤੇ ਜਿਹੜੇ ਸਟੂਡੈਂਟਸ ਬੁਲਾਏ ਗਏ ਨੇਗੇ, ਜਿਹੜੇ ਡਰਾਫਟਮੈਨ ਮਕੈਨੀਕਲ ਦੇ ਬੁਲਾਏ ਗਏ ਨੇ, ਜਿਨ੍ਹਾਂ ਦੇ 56 ਤੋਂ ਉੱਪਰ ਕੱਟ ਆਫ ਹੈ ਉਹ ਬੁਲਾਏ ਗਏ ਨੇ। ਕੱਟ ਆਫ ਦੇ ਅਕੋਰਡਿੰਗ ਬੁਲਾਏ ਗਏ ਨੇ ਮਕੈਨੀਕਲ ਦੇ, ਕਿਉਂਕਿ ਮਕੈਨੀਕਲ ਦੀਆਂ ਪੋਸਟਾਂ ਸੀਗੀਆਂ ਘੱਟ ਅਤੇ ਸਟੂਡੈਂਟ ਸੀਗੇ ਵੱਧ ਜਿਨ੍ਹਾਂ ਨੇ ਕੁਆਲੀਫਾਈ ਕਰਤਾ। ਹੁਣ ਉਹਦੇ ਬਾਅਦ ਆਰਕੀਟੈਕਟ ਦੇ ਸਾਰੇ ਬੁਲਾ ਲਏ ਜਿਨ੍ਹਾਂ ਦੇ 40% ਨੰਬਰ ਆਏ ਨੇ, ਅਤੇ ਸਿਵਲ ਦੇ ਸਾਰੇ ਬੁਲਾ ਲਏ। ਅਤੇ ਇਹਨਾਂ ਨੇ ਇੱਕ ਸਿਵਲ ਦੀ ਪੂਰੀ ਲਿਸਟ ਵੀ ਥੱਲੇ ਪਾ ਦਿੱਤੀ ਹੈ ਤਾਂ ਜੋ ਸਟੂਡੈਂਟ ਨੂੰ ਪਤਾ ਚੱਲ ਜੇ ਵੀ ਉਹਨਾਂ ਦਾ ਕਿਹੜੇ ਦਿਨ ਕਦੋਂ ਪੇਪਰ ਹੈ। ਇਹਨਾਂ ਨੇ ਰੈਂਕ ਦੇ ਹਿਸਾਬ ਨਾਲ ਉਹ ਪਾਤੀ, ਪਰ ਇਹ ਅਸਲੀ ਰੈਂਕ ਨਹੀਂ ਹੈਗਾ, ਕਿਉਂਕਿ ਨਾ ਇਹਦੇ ਨਾਲ ਡੇਟ ਆਫ ਬਰਥ ਦੇ ਹਿਸਾਬ ਨਾਲ ਕੁਛ ਵੀ ਅਕੋਰਡਿੰਗ ਸੈੱਟ ਨਹੀਂ ਕੀਤਾ ਗਿਆ। ਇਹ ਇੱਕ ਤਰ੍ਹਾਂ ਦੀ ਬਸ ਵੀ ਜਿਹੜੇ 48 ਤੋਂ ਉੱਪਰ ਵਾਲੇ ਨੇ ਉਹਨਾਂ ਦੀ ਸਾਰਿਆਂ ਦੀ ਲਿਸਟ ਆ ਅਤੇ ਉਹਨਾਂ ਨੇ ਅਰੇਂਜ ਕਰਕੇ ਉਸ ਹਿਸਾਬ ਨਾਲ ਇਹ ਸਟੂਡੈਂਟਸ ਬੁਲਾਏ ਨੇਗੇ, ਠੀਕ ਹੈ। ਅਤੇ ਉਹ ਤੋਂ ਬਾਅਦ ਇਹਨਾਂ ਨੇ ਕੰਡੀਸ਼ਨਾਂ ਦਿੱਤੀਆਂ ਨੇ ਥੱਲੇ, ਇਹੀ ਕੰਡੀਸ਼ਨਾਂ ਦਿੱਤੀਆਂ ਗਈਆਂ ਨੇਗੀਆਂ ਵੀ ਕੈਂਡੀਡੇਟ ਵਿਲ ਬੀ ਪ੍ਰੋਵਾਈਡ ਕੰਪਿਊਟਰ ਲੋਡਡ ਵਿਦ ਦੀ AutoCAD 2019 ਉਹਦੇ ਵਿੱਚ ਪਾ ਕੇ ਦਿੱਤਾ ਜਾਵੇਗਾ। ਅਤੇ ਅਟੈਂਡੈਂਸ ਸ਼ੀਟ ਆਫ ਹੈਂਡ ਓਵਰ ਕਰਨੀ ਹੈ, ਐਡਮਿਟ ਕਾਰਡ ਜਿਹੜਾ ਕੱਟ ਕਰਕੇ ਜਿਵੇਂ ਆਪਣੇ ਪਹਿਲਾਂ ਕੀਤਾ ਸੀ। ਕੋਈ ਫੋਨ ਜਾਂ ਕੋਈ ਵੀ ਗੈਜਟ ਅਲਾਊਡ ਨਹੀਂ ਹੈਗੇ, ਕੋਈ ਵੀ ਆਊਟਸਾਈਡਰ ਆਪਾਂ ਨੂੰ ਅਲਾਊਡ ਨਹੀਂ ਹੈਗਾ ਨਾਲ ਪੇਪਰ 'ਤੇ ਬੈਠਣ ਲਈ। ਸਾਇਲੈਂਸ ਹੋਣਾ ਚਾਹੀਦਾ ਅਤੇ 50 ਮਾਰਕਸ ਦਾ ਪੇਪਰ ਹੋਊਗਾ। 1 ਘੰਟੇ ਦਾ ਟਾਈਮ ਹੋਊਗਾ ਜਿਹਦੇ ਵਿੱਚ 45 ਮਿੰਟ ਆਪਾਂ ਨੂੰ ਪਰਫੋਰਮੈਂਸ ਦੇ ਦਿੱਤੇ ਜਾਣਗੇ ਅਤੇ 10 ਮਿੰਟ ਕੰਪਿਊਟਰ ਸੈੱਟ ਕਰਨ ਦੇ ਦਿੱਤੇ ਜਾਣਗੇ ਅਤੇ ਲਾਸਟ 5 ਮਿੰਟ ਦਿੱਤੇ ਜਾਣਗੇ ਡਾਕੂਮੈਂਟ ਨੂੰ ਸੇਵ ਕਰਨ ਦੇ। ਅਤੇ ਜਦੋਂ ਇਨਵੀਗੀਲੇਟਰ ਸਟਾਰਟ ਕਹਿ ਦੂਗਾ ਸਟਾਰਟ ਕਰ ਦੇਣਾ, ਜਦੋਂ ਸਟੋਪ ਕਹਤਾ ਤਾਂ ਸਟੋਪ ਕਰ ਦੇਣਾ। ਅਤੇ ਉਹਦੇ ਬਾਅਦ ਜਦ ਆਪਣਾ ਸਾਰਾ ਪੇਪਰ ਹੋ ਗਿਆ ਤਾਂ ਆਪਾਂ ਨੂੰ ਉਹਨਾਂ ਨੂੰ ਪ੍ਰਿੰਟ ਕੱਢ ਕੇ ਦੇਣਾ ਪਊਗਾ ਜਿਹਦੇ 'ਤੇ ਆਪਣੇ ਸਾਈਨ ਹੋਣਗੇ ਅਤੇ ਉਸ ਬੰਦੇ ਦੇ ਸਾਈਨ ਹੋਣਗੇ ਜਿਹੜਾ ਆਪਣਾ ਉੱਥੇ ਖੜ੍ਹਾ ਹੋਊਗਾ ਇਨਵੀਗੀਲੇਟਰ, ਅਤੇ ਆਪਾਂ ਨੇ ਉਹ ਤੋਂ ਬਾਅਦ ਉਹਨੂੰ ਉਹ ਡਰਾਇੰਗ ਸਬਮਿਟ ਕਰਕੇ ਵਾਪਸ ਆ ਜਾਣਾ। ਤਾਂ ਬਸ ਅੱਜ ਦੇ ਲਈ ਆਹੀ ਇਨਫੋਰਮੇਸ਼ਨ ਸੀ। ਤਾਂ ਸਾਰੇ ਇਹ ਨੋਟਿਸ ਜ਼ਰੂਰ ਪੜ੍ਹੋ ਅਤੇ ਸਾਰਿਆਂ ਦੇ ਐਡਮਿਟ ਕਾਰਡ ਵੀ ਹੁਣ ਅਵੇਲੇਬਲ ਹੋ ਗਏ ਨੇ ਔਫੀਸ਼ੀਅਲ ਸਾਈਟ 'ਤੇ, ਤਾਂ ਤੁਸੀਂ ਉਹ ਜਾ ਕੇ ਉੱਥੇ ਡਾਊਨਲੋਡ ਕਰੋ। ਅਤੇ ਇੱਕ ਜ਼ਰੂਰੀ ਅਨਾਊਂਸਮੈਂਟ ਆਪਾਂ ਨੇ ਕਰਨੀ ਸੀਗੀ ਵੀ ਜਿਹੜਾ ਇਹ ਪੇਪਰ ਹੈ ਮੈਂ ਰਾਤ ਟੈਸਟ ਪਾਇਆ ਸੀਗਾ, ਉਸ ਦੀ ਮੈਂ ਰਾਤ ਨੂੰ ਵੀਡੀਓ ਪਾ ਦੂੰਗਾ ਸਾਰਾ ਸੋਲਵ ਕਰਕੇ, ਅਤੇ ਆਪਾਂ ਕੱਲ੍ਹ ਘੰਟੇ ਦੀ 1.5 ਘੰਟੇ ਦੀ 2 ਘੰਟੇ ਦੀ ਇੱਕ ਪੂਰੀ ਰਿਵੀਜ਼ਨ ਕਰਾ ਦਾਂਗੇ AutoCAD ਦੀ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਵੀ ਸਿਵਲ ਵਾਲਿਆਂ ਨੇ ਕੀ ਕਰਨਾ। ਕਿਉਂਕਿ ਜਿਹੜੀ ਮਕੈਨੀਕਲ ਦੀ ਡਰਾਇੰਗ ਹੈ ਉਹ ਮੀਟਰ ਸੈਂਟੀਮੀਟਰ 'ਚ ਚੱਲਦੀ ਹੈ ਅਤੇ ਜਿਹੜੀ ਸਿਵਲ ਦੀ ਡਰਾਇੰਗ ਹੈ ਉਹ ਸਾਰੀ ਇੰਚਿਸ 'ਚ ਚੱਲੂਗੀ, ਫਿਟਸ ਜਾਂ ਇੰਚਿਸ 'ਚ। ਅਤੇ ਆਪਾਂ ਸਾਰੀ ਇੱਕ ਵਾਰ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ, ਪੂਰਾ ਘੰਟਾ 1.5 ਘੰਟਾ 2 ਘੰਟੇ ਦਾ ਪੂਰਾ ਲੈਕਚਰ ਬੜਾ ਤਿਆਰ ਕਰ ਦਾਂਗੇ ਸ਼ੁਰੂ ਤੋਂ ਲੈ ਕੇ ਸਟਾਰਟਿੰਗ ਤੱਕ, ਕਿੱਦਾਂ ਪ੍ਰਪੇਅਰ ਕਰਨਾ, ਕੀ ਕੀ ਚੀਜ਼ਾਂ ਤੁਸੀਂ ਜਾ ਕੇ ਦੇਖਣੀਆਂ ਨੇਗੀਆਂ ਅਤੇ ਕਿੱਦਾਂ ਤੁਸੀਂ ਪ੍ਰਪੇਅਰ ਹੋ ਕੇ ਬਹਿਣਾ ਉੱਥੇ। ਤਾਂ ਬਣੇ ਰਹੋ ਅਰਬਨ ਗੇਮਿੰਗ ਚੈਨਲ ਦੇ ਨਾਲ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬਣੇ ਰਹੋ। ਧੰਨਵਾਦ। ਅੱਜ ਦੀ ਵੀਡੀਓ ਦੇ ਲਈ ਬਸ ਆਹੀ ਸੀ। Know that they ride or die. I keep boys by my side. Know that they ride or die. I keep boys by my side. Day we hustle, but the night we